कितनी होगी इस टाइम? कहीं 12 फुट है, कहीं 15 फुट है, कहीं 5 फुट है, कहीं 7 फुट। तो रोड सारा ऑफ रोड है ना ऊपर तक। तो एक होर नवे ब्लॉक के बेच तो असी इस टाइम हैगे हाँ रोडू तो 20 किलोमीटर अगे, तो असी चले हाँ चंचल पास। चंचल पास इतों हैगा 60 किलोमीटर। कहते पूरी स्नो पई है उत्थे, तो गड्डिया जा नहीं रही हैं, तो हम जाके पता लगेगा कि स्नो पई है। असी हुण इत्थे अपना ब्रंच करके हटे सीगे, जो क्योंकि आप सवेरे भी नहीं नाश्ता किया सी, हुण किया तो टाइम इस टाइम हो रहा 2, तो असी हुण जाना 14,000 फिट ते। तो पूरा रोड सुनसान है, टामा टामा गड्डी आती इतने पूरा ही। ये वाले एपीसोड कॉन्टीन्यू रहो सारे, तुहानू बहुत मज़ा आऊगा, वधिया तुहानू व्यू देखने मिलेंगे। पूरा ओवरलैंडिंग करांगे रात नूं, पूरा मतलब वधिया माहौल करांगे, तुहानू सारी चीज़ दसांगे, इत्थे दिखावांगे, सारी लोकेशन दिखावांगे। चलो फिर मिलते हैं रस्ते च। सामने व्यू चेक कर रहा हूं सारा, सामने व्यू चेक कर रहा हूं। रोक मेरे, रोक इतने लात गड्डी आगे करके ला, इतने बना दो, कोई नहीं यही चीजें दे भेजे नहीं वाली। पूरा व्यू चेक करो, मैं तुम्हें हमें बाहरों दी दिखांदा। ओए होए उधर देख, उधर जाना बा, ओ देख रे उधर। वो सामने पहाड़ा देखो उधर सारे बर्फ ना पूरे भर भरे हुए, ताई स्नोफॉल हुई है, सारे सवेरे बारिश हुई सी थले, उपर स्नोफॉल हुई सी। चंचल पास मेरे हिसाब ने पिछे ही है सारा। बहुत जबरदस्त जो पेड़ होते ना जिंदगी में, कश्मीर वाल कश्मीर में दूजे होते ना, यही है कश्मीर। तो इतने च फर्क है, कश्मीर की अपनी खूबसूरती है, अपनी खूबसूरती है कश्मीर। पिछे सारी रोड तुम मतलब मान लो शिमले तो बाद रोड तक आओगे, रोड तुम बिल्कुल बेकार लगेगी, बोरिंग। अस तो 3 बार सुनते रहे गड्डी जिप ला लो तुम, जो रोड क्रॉस किया व्यू चेंज हो गया, सारा कुछ चेंज हो गया, मतलब एक्साइटमेंट लेवल अपना बढ़ गया थोड़ा उपर जाने का। बंदे नूं मैं इन्ने समान बोले, इन्ने समान बोले, ये बंदा कुछ नहीं लै गया है। इन्हू सोमरस क्या, इन्हें वो नहीं चक्या, इन होर 2-4 चीजें कहीं वो नहीं चक्या। तो कपड़े कपड़े की लैके आया तू, ढोट बने ना देख तू पजामे ते बर्फ गिर रही है। कपड़े कपड़े इन मैं जो घरों चकन गया ना, मैं तुम दसदा, मैं इन घरों चकन गया, तो मैं तो चलो पजामा तो टी शर्ट पाई से, तो गर्मी सी जो मैं तेरे को पहुंचे, तो इन्होंने कपड़े पूछे मैं इन्होंने, मैं क्या की तुम पाया, इन्होंने पाइया सगिया 2 कैपरियाँ,
ਟੀ ਸ਼ਰਟ ਕੋਈ ਨਹੀਂ ਪਾਈ, ਟੀ ਸ਼ਰਟ ਇੱਕੋ ਸੀ, ਆ ਇੱਕ ਸ਼ਰਟ ਇਹਨਾਂ ਨੇ ਹੁਣ ਪਾਈ ਜਿਹੜੀ ਆਹ ਅਤੇ ਹਾਸੇ ਵਾਲੀ ਗੱਲ ਤਾਂ ਹੁਣ ਹੋ ਗਈ। ਉੱਧਰ ਤੁਸੀਂ ਪਿੱਛੇ ਵਿਊ ਚੈੱਕ ਕਰ ਸਕਦੇ ਹੋ ਜੇ ਤੁਹਾਨੂੰ ਦਿਖੂਗਾ, ਦਿਖੂਗਾ ਨਹੀਂ ਵੈਸੇ, ਪਿੱਛੇ ਹੈਗੀ ਬਰਫ਼ ਦੋ ਦੋ ਫੁੱਟ ਤਿੰਨ ਤਿੰਨ ਫੁੱਟ ਦੀ ਜਿੱਥੇ ਆਪਾਂ ਚੱਲੇ ਹਾਂ। ਹੁਣ ਇਹਨੂੰ ਬੰਦਾ ਪੁੱਛੇ ਕੈਪਰੀ 'ਚ ਉੱਥੇ ਜੀਲੇ ਆ, ਇਹ ਮੈਂ ਯੂਨੀਵਰਸਿਟੀ ਸਵਾਈਡ ਵਾਲੀ ਫੀਲਿੰਗ ਲੈਣ ਜਾ ਰਿਹਾ ਹੁਣ ਉੱਥੇ। ਭਾਅ ਜੀ ਮੇਰੇ ਕੋਲ ਟਾਈਮ ਨਹੀਂ ਸੀਗਾ ਤੁਹਾਡੇ ਸਾਹਮਣੇ, ਮੈਂ ਕੰਮ ਤੋਂ ਆਇਆ, ਨਾਲ ਹੀ ਉਹਦੇ ਬਾਅਦ ਹੀ ਮਤਲਬ ਕਹਿੰਦਾ ਮਤਲਬ ਇੰਗਲਿਸ਼ 'ਚ ਕਹਿ ਦਈਏ ਜੋਬ ਤੋਂ ਆਇਆ, ਨਾਲੇ ਘਰ ਦੇ ਵਿੱਚ ਮਿਲੇ ਦੀ ਕਹਿੰਦਾ ਚਲੋ ਹੁਣ ਤਾਲਾ ਪੈਕਿੰਗ ਕਿੱਥੋਂ ਕਰ ਲਵਾਂ। ਪਲੈਨ ਪਲੈਨ ਆਪਣਾ ਕਿੰਨੇ ਦਿਨ ਦਾ ਬਣਿਆ ਹੋਇਆ ਸੀ? ਪਲੈਨ ਆਪਣਾ ਹੁਣ ਉੱਤੇ ਬਣਨੀ ਤੇਰੀ ਕੁੱਕੜੀ, ਤੂੰ ਤਾਂ ਕੁੱਕੜ ਬਣਾਉਣੀ, ਮੈਂ ਕਿਹਾ ਤੇਰੀ ਕੁੱਕੜੀ ਬਣ ਜਾਣੀ ਯਾਰ। ਕੁੱਕੜ ਲੱਭਣਾ ਪੈਣਾ ਆ ਵੀਰੇ, ਕੁੱਕੜ ਬਣਾਉਣਾ ਪੈਣਾ, ਠੰਡ ਦੂਰ ਕਰਨੀ ਪੈਣੀ ਹੈ, ਨਹੀਂ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ ਹਮਾਰਾ। ਔਰ ਪਲੀਜ਼ ਅਗਲੀ ਵਾਰੀ ਕੋਈ ਵੀ ਆਓ ਯਹਾਂ ਪੇ, ਸਾਡੀ ਚੈਨਲ ਕੋ ਸਬਸਕ੍ਰਾਈਬ ਕਰੋ। ਅੱਛਾ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਦਿਓ ਯਾਰ, ਨਵਾਂ ਨਵਾਂ ਸਟਾਰਟ ਕੀਤਾ ਆ, ਕੋਈ ਨਹੀਂ ਜਿੱਦਾਂ ਦਾ ਹੋਊਗਾ ਤੁਸੀਂ ਦੇਖਿਓ। ਆਉਣ ਵਾਲੇ ਟਾਈਮ 'ਚ ਇੰਨਾ ਜ਼ਰੂਰ ਆ ਕਿ ਆਪਾਂ ਧਮਾਲ ਮਚਾ ਦਿਆਂਗੇ ਦੂਜਿਆਂ ਨਾਲੋਂ ਜ਼ਿਆਦਾ, ਠੀਕ ਹੈ? ਆਪਾਂ ਕਿਸੇ ਨੂੰ ਕੰਪੇਅਰ ਨਹੀਂ ਕਰਦੇ, ਆਪਣੇ ਵੱਲੋਂ ਆਪਾਂ ਮਚਾਵਾਂਗੇ, ਬਸ ਸਪੋਰਟ ਕਰਦੇ ਦੱਬ ਕੇ, ਉਹੀ ਚਾਹੀਦਾ। ਅਤੇ ਚਲੋ ਵਿਊ ਇੰਜੋਏ ਕਰੋ ਤੁਸੀਂ ਅੱਗੇ ਦਾ, ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ। ਵੀ ਇਹ ਬੰਦੇ ਨੂੰ ਕੁੜੀਆਂ ਵਾਲੇ ਸਵਾਦ ਬੜੇ ਨੇ, ਹੁਣ ਕਹਿੰਦਾ ਪਾਣੀ ਪੂਣੀ ਖਾਣੀ ਰਾਹ 'ਚ, ਪੰਜਵੀਂ ਵਾਰ ਇਹਨੇ ਮੈਨੂੰ ਰੋਕਿਆ ਵਾ ਗੋਲ ਗੱਪੇ ਖਾਣ ਲਈ। ਨਹੀਂ ਯਾਰ ਝੂਠ, ਹੁਣ ਐਤਕੀ ਮੈਨੂੰ ਵੀ ਖਾਣੇ ਪੈਣੇ, ਮੈਂ ਪਿੱਛੇ ਪੰਜ ਵਾਰ ਤਾਂ ਮੈਂ ਖਾਧੇ ਨਹੀਂ, ਵਾਰ ਵਾਰ ਮੈਨੂੰ ਰੋਕ ਰਿਹਾ ਗੋਲ ਗੱਪੇ ਖਾਣੇ, ਗੋਲ ਗੱਪੇ ਖਾਣੇ, ਗੋਲ ਗੱਪੇ ਖਾਣੇ। ਬਈ ਇਹਨੂੰ ਢਿੱਡ ਭਰ ਕੇ ਪਾਣੀ ਪੂਰੀ ਖਵਾ ਦੀ, ਠੀਕ ਹੈ? ਇਸਕਾ ਪੇੜ ਵਰਗੇ ਖਿਲਾ ਦੇਣਾ ਇਸਕੋ ਪਾਣੀ ਪੂਰੀ, ਪੰਜਵੀਂ ਵਾਰ ਰੁਕਿਆ ਪਾਣੀ ਪੂਰੀ ਖਾਣੇ ਕੇ ਲਈ। ਪੂਰੀ ਤਾਂ ਬਾਈ ਤੇਰੀ ਦੇਖਣੀ ਨਹੀਂ, ਤੂੰ ਪਾਣੀ ਪਾਣੀ ਪੀ ਜਾਂਦਾ ਹੈ, ਪਾਣੀ ਚੈੱਕ ਕਰ ਰਿਹਾ ਸੀ। ਪਹਾੜਾਂ ਵਾਲੀ ਪਾਣੀ ਪੂਰੀ, ਮਿਸਟਰ ਅਨੂਪ ਗੰਜਾ ਸੈਕਿੰਡ ਚੰਦਰਮਾ ਇੰਜੋਏ ਕਰਦੇ ਹੋਏ। ਇਹਨੇ ਚਾਰ ਜਗ੍ਹਾ ਗੋਲ ਗੱਪੇ ਖਾਧੇ ਹੋਣੇ ਹੁਣ ਤੱਕ, ਜਿੰਨੀਆਂ ਗੱਲਾਂ ਸਾਰੀਆਂ ਠੀਕ ਹੈ। ਤੇ ਪਹਿਲਾਂ ਇਹਨੇ ਹੁਣ 50 ਰੁਪਏ ਦੇ ਗੋਲ ਗੱਪੇ ਖਾ ਲਏ, ਹੁਣ 40 ਦੀਆਂ ਪਾਪੜੀਆਂ। ਮੇਰੇ ਕੋਲ ਸਬੂਤ ਹੈਗਾ ਭੈਣ, 50 ਰੁਪਏ ਤਾਂ ਮੈਂ ਖਾਧੇ ਨਹੀਂ ਹੈ ਜਨਾਬ, ਹੁਣੇ 50 ਦਾ ਨੋਟ ਦਿੱਤਾ ਮੈਂ। ਆਹ ਗੋਲ ਗੱਪੇ ਵਾਲਾ ਖੜਾ ਭਾਈ, ਉਹ ਭਰਾਵਾ ਹੈਗਾ ਸਮਾਂ ਨੂੰ ਡੋਕਾ ਮਾਰ ਕੱਢਤਾ ਉਹਨੇ ਬਾਹਰ। ਆ ਹੁਣ ਪਾਪੜੀ ਖਾਣੀ ਤਾਂ ਇੰਨਾ ਮਿੱਠਾ, ਬਾਈ ਵੀ ਪਰੇਸ਼ਾਨ ਆ ਗਿਆ, ਕਹਿੰਦਾ ਵੀਰੇ ਸਾਰੇ ਲੈ ਜਾ ਮੇਰਾ ਵਾਪਸੀ ਦੇ ਜੀ ਖਾ ਕੇ। ਆ ਬੈਠਾ ਸ਼ਰਮ ਕਰ, 50 ਰੁਪਏ ਤਾਂ ਉਸਦੇ ਵਿਚਾਰੇ ਬਣੇ ਆ, ਠੀਕ ਹੈ ਮਹਿਮਾਨ ਠੀਕ ਹੈ, ਉਹ ਮੈਂ ਨਹੀਂ ਖਾਧਾ, ਮੈਂ ਪਾਪੜੀ ਖਾਂਦਾ ਹੀ ਨਹੀਂ। ਮਤਲਬ ਮੈਂ ਪਹਿਲਾ ਬੰਦਾ ਦੇਖਿਆ ਜ਼ਿੰਦਗੀ 'ਚ ਜਿਹੜਾ ਨਾ ਇੰਨੇ ਗੋਲ ਗੱਪੇ ਖਾਂਦਾ ਵਾ, ਮਤਲਬ ਖੱਟਾ ਖਾਣ ਦਾ ਸਵਾਦ ਇਹਨੂੰ ਇੰਨਾ ਆ ਕਿ ਮੈਂ ਤੁਹਾਨੂੰ ਕੀ ਦੱਸਾਂ। ਕੋਈ ਦਿੱਕਤ ਤਾਂ ਨਹੀਂ ਨਾ? ਨਹੀਂ ਮੈਂ ਭਰਾਵਾ ਸਹੀ ਦੱਸਾਂ, ਰਾਤ 'ਚ ਆਪਾਂ ਬਾਕੀ ਤੁਸੀਂ ਵੀ ਇੰਜੋਏ ਕਰੋ ਸਰ। ਰੋਡੂ ਕਰੋਸ ਕਰਨ ਤੋਂ ਬਾਅਦ ਇੱਕ ਤਾਂ ਇੱਦਾਂ ਨਾਲ ਰਿਵਰ ਸਟਾਰਟ ਹੋ ਜਾਂਦੀ, ਇੱਕ ਤਾਂ ਸਾਰਾ ਹੀ ਤੁਹਾਡਾ ਆਫ ਰੋਡ ਸਟਾਰਟ ਹੋ ਜਾਂਦਾ, ਪੂਰਾ ਗੰਦਾ ਰੋਡ ਜਿਹਨੂੰ ਕਹਿੰਦੇ ਆ। ਰੋਡੂ ਕਰੋਸ ਹੀ ਕੀਤਾ ਹਾਲੇ ਆਪਾਂ, ਨਾਲ ਹੀ ਆਪਣੀਆਂ ਹੱਡੀਆਂ ਬੰਨੀਆਂ ਹਿੱਲਣ ਲੱਗ ਗਈਆਂ ਸਫਲ, ਪੂਰਾ ਰੋਡ ਗੰਦਾ।
ਸਟੀਪ ਚੜ੍ਹਾਈ ਅਸੀਂ ਚੜ੍ਹ ਰਹੇ ਹਾਂ ਇਸ ਟਾਈਮ, ਪੂਰਾ ਮਤਲਬ ਖੜ੍ਹਾ ਰਸਤਾ ਜਿਹਨੂੰ ਕਹਿੰਦੇ ਆ, ਇੰਕਲਾਈਨ ਪੂਰੇ ਉੱਪਰ ਨੂੰ ਇੱਕਦਮ। ਗੱਡੀ ਮਤਲਬ ਪਹਿਲੇ ਦੂਜੇ ਗੇਅਰ ਤੋਂ ਉੱਪਰ ਨਹੀਂ ਜਾ ਰਹੀ, ਪਹਿਲੇ ਤੇ ਹੀ ਰਹਿ ਰਹੀ ਆ, ਦੂਜੇ ਤੇ ਵੀ ਲਾ ਲਓ ਧੱਕੇ ਨਾਲ ਆ ਰਹੇ ਆ ਤਾਂ ਕਿ ਜ਼ੋਰ ਨਾ ਲੱਗੇ। ਅਸੀਂ ਹੁਣ ਥੋੜ੍ਹੀ ਕੁ ਦੇਰ 'ਚ ਹੀ ਪਹੁੰਚਣ ਵਾਲੇ ਹਾਂ ਆਪਣੀ ਡੈਸਟੀਨੇਸ਼ਨ 'ਤੇ, ਅਤੇ ਮਾਹੌਲ ਜਿਹੜਾ ਇੱਥੇ ਦਾ ਬਿਲਕੁਲ ਠੰਡਾ ਹੋ ਚੁੱਕਿਆ ਇਸ ਟਾਈਮ, ਅਤੇ ਠੰਡ ਹੈਗੀ ਹੈ ਇਸ ਟਾਈਮ ਠੀਕ ਠਾਕ ਹੈ। ਉੱਪਰ ਕਹਿੰਦੇ ਨੇ ਕਿ 8 ਤੋਂ 9 ਫੁੱਟ ਦੀ ਬਰਫ਼ ਹੈ, ਅਤੇ ਇੱਧਰ ਤੁਸੀਂ ਵਿਊ ਚੈੱਕ ਕਰੋ ਸਾਰਾ, ਮਤਲਬ ਸਾਡੇ ਨਾਲ ਨਾਲ ਇੱਕ ਰਿਵਰ ਚੱਲ ਰਹੀ ਹੈ, ਮਤਲਬ ਬਹੁਤ ਵਧੀਆ ਲੱਗ ਰਿਹਾ ਸਾਨੂੰ। ਹੁਣ ਤੱਕ ਇੱਥੇ ਪੰਜਾਬ ਨੰਬਰ ਦੀ ਗੱਡੀ ਕੋਈ ਨਹੀਂ ਦਿਖੀ ਮੇਰੇ ਹਿਸਾਬ ਨਾਲ, ਇਹ ਜਗ੍ਹਾ ਜ਼ਿਆਦਾ ਨੂੰ ਪਤਾ ਨਹੀਂ ਹੈਗਾ। ਸੋ ਸਾਰੇ ਜਣੇ ਨਾ ਇੱਕ ਵਾਰ ਇੱਧਰ ਨੂੰ ਜ਼ਰੂਰ ਆਓ ਅਤੇ ਇੱਥੇ ਵਿਜ਼ਿਟ ਕਰੋ, ਬਹੁਤ ਵਧੀਆ ਪਲੇਸ ਹੈ, ਤਾਂ ਕਿ ਇੱਧਰ ਦੇ ਨੂੰ ਵੀ ਥੋੜ੍ਹਾ ਰੁਜ਼ਗਾਰ ਮਿਲੇ। ਬਹੁਤ ਵਧੀਆ ਹੈਗਾ ਪਲੇਸ, ਇੱਥੇ ਉੱਪਰ ਸਨੋਅ ਪਈ ਹੋਈ ਹੈ ਸਾਰੀ, ਅਸੀਂ ਉੱਥੇ ਜਾਣਾ ਹੈ। ਸਾਡਾ ਚੈਨਲ ਵੀ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਜਿਹੜਾ ਜਿਹੜਾ ਵੀ ਮੇਰਾ ਭਰਾ ਵੀਡੀਓ ਦੇਖੂਗਾ ਜਾਂ ਕੋਈ ਵੀ ਦੇਖਦਾ ਵਾ, ਅਤੇ ਨਾਲ ਬੈਲ ਲੈ ਕੇ ਦੱਬ ਲਿਓ ਤਾਂ ਕਿ ਤੁਹਾਨੂੰ ਅੱਗੇ ਵਧੀਆ ਵਧੀਆ ਵੀਡੀਓ ਹੋਰ ਮਿਲਦੀਆਂ ਰਹਿਣ। वीडियो बना लो, आपकी कोई दिक्कत तो नहीं? कोई नहीं, बना लो। बस आप मुझे इतना बताओ कि कहाँ नीचे कहाँ तक पड़ती है बर्फ? बर्फ तो पैसे टिकली तक पड़ती है ना, आजकल नहीं पड़ती ना, आजकल दिसंबर महीने में नहीं। हाँ, दिसंबर जनवरी और फरवरी में लगा लो ना। तो ऊपर कितनी होगी इस टाइम? कहीं 12 फुट है, कहीं 15 फुट है, कहीं 5 फुट है, कहीं 7। तो रोड सारा ऑफ रोड है ना ऊपर तक, इससे भी खतरनाक होगा ऊपर तो ना? नहीं है, ठीक है, सेम है, सेम रोड है, फिर भी ठीक है, कोई नॉर्मल गाड़ी नहीं आ सकती? नहीं, जैसे ऑल्टो भी गई हुई थी पहले, वो बंदा जाइए लेके तोड़ के आ गई वो। नहीं नहीं, मैं तो और प्यार से लेके जा रहा हूं। यहां पे जनवरी, जैसे दिसंबर जनवरी में आना हो तो यहां पे आ सकते हैं हम? आ सकते हैं, यहां है मतलब, यहां रुकने रुकने के भी है। नहीं, अगर हमने मान लो कैंपिंग करनी है ऊपर तो कर सकते हैं? करो बिल्कुल, मैं प्रधान हूँ यहाँ का, ऐसा कुछ नहीं है। कभी भी कोई प्रॉब्लम होगी बोल दो, अपना टेंट लगाओ साइड में ना, टूरिस्ट हमारे वो लगे साइन बोर्ड ना, पर नंबर नहीं है उस पे ना। नहीं, आप लोग लगवाना चाहिए। हाँ, नंबर नहीं लिखा, बाकी तो लगाए हुए। जैसे टूरिस्ट को भी पता नहीं है इधर का इतना, क्योंकि मैंने बहुत नहीं, मैंने देखा, मुझे एक भी गाड़ी नहीं दिखी पंजाब नंबर। जो पंजाब की नोनी ना, क्योंकि पंजाब हरियाणा भी नहीं दिखी पंजाब, ऐसा लगता है जैसे हमारे लोकल है ना। ना चंडीगढ़ की दो गाड़ी दिखी है मैं बस, एक दो चार ने। लोकेशन तो बढ़िया है, कहीं भी लगा देना। थैंक यू सो मच ना, ना पानी देखना ना, जहाँ पानी आता है ना। नहीं हाँ, पानी वैसे ना हमारे पास 30 कैरेट पानी है हमारे पास। नहीं ऐसे बोल रहा हूँ ना बस अपने। नहीं हाँ, वो तो है, जब पानी पुनी का इंतजाम हो वहाँ लगाओ, जब नहीं है ऊपर है, ऐसे है ना ऊपर, ना पानी पानी है बस। ठीक है, थैंक यू जी, जरूरत पड़ी तो फोन करूंगा आपको। ये सामने चंचल दे प्रधान जी मिले थे, बहुत बढ़िया सुभा सी इन्हों का, इन्होंने पूरा मतलब दसिया कि इतने थले टीकरी पैंदा पिंड, उत्थे तक बर्फ पैंदी है 5-7 फुट दिसंबर जनवरी फरवरी। तो इतने असं हूँ थोड़ी देर रुके ही, गड्डी रेस्ट दवा ली क्योंकि गड्डी पूरी इंकलाइन खड़ी गड्डी जाती भी है सीधी उपर, तो तुम रोड आप ही देख लो।
ਸਾਨੂੰ ਆਪਣਾ ਅੱਧਾ ਕੰਟੈਕਟ ਨੰਬਰ ਦੇ ਗਏ ਸੀ, ਕਹਿੰਦੇ ਕੋਈ ਪ੍ਰੋਬਲਮ ਹੋਈ ਤਾਂ ਜ਼ਰੂਰ ਕਾਲ ਕਰਿਓ। ਕਹਿੰਦੇ ਵੈਸੇ ਪ੍ਰੋਬਲਮ ਹੁੰਦੀ ਨਹੀਂ, ਉੱਪਰ ਹੋਟਲ ਵੀ ਨੇ ਸਭ ਕੁਛ ਹੈ, ਅਤੇ ਅਸੀਂ ਕਰਾਂਗੇ ਕੈਂਪ ਹੀ। ਅਤੇ ਤੁਹਾਨੂੰ ਨੰਬਰ ਉੱਦਾਂ ਆਪਾਂ ਸ਼ੇਅਰ ਕਰ ਦਾਂਗੇ, ਨਾਮ ਉਹਨਾਂ ਦਾ ਹੈਗਾ ਵਿਦਿਆ, ਪਰ ਉਹਨਾਂ ਦੇ ਅੰਡਰ ਹੀ ਹੈ ਇੱਥੇ, ਠੀਕ ਹੈ ਨਾ। ਸਾਡੀ ਤਾਂ ਵਾਕ ਵੀ ਹੋ ਗਈ, ਤੁਸੀਂ ਵੀ ਪਾ ਲਿਓ, ਵਧੀਆ ਬੰਦੇ ਨੇ, ਕਿਉਂਕਿ ਕਿਤੇ ਵੀ ਬਾਹਰ ਕਿਸੇ ਦੀ ਵੀ ਲੋੜ ਪੈ ਸਕਦੀ ਹੈ। ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ। ਪੂਰੀ ਹਵਾ ਟਾਈਟ ਹੋ ਗਈ ਵੀ ਸਾਡੀ ਤਾਂ ਚਿੱਛੀ ਆਈ ਹੈ, ਮਤਲਬ ਮਜ਼ਾ ਵੀ ਆ ਰਿਹਾ, ਕੌਨਫੀਡੈਂਸ ਵੀ ਪੂਰਾ ਵਾ ਲੈ ਜਾਵਾਂਗੇ। ਪਰ ਜਿੱਦਾਂ ਰੋਡ ਦੇ ਹਾਲਾਤ ਨੇ ਨਾ, ਜੇ ਆਪਾਂ ਗੱਡੀ ਕੋਈ ਹੋਰ ਹੁੰਦੀ ਸਾਡੇ ਕੋਲ ਬਈ ਵਾਪਸ ਮੁੜਨਾ ਪੈਣਾ ਸੀ। ਕਹਿੰਦੇ ਕੱਲ੍ਹ ਹੀ ਇੱਥੇ ਆਲਟੋ ਲੈ ਗਿਆ ਕੋਈ ਧੱਕੇ ਨਾਲ, ਅਤੇ ਉਹਦਾ ਚੈਂਬਰ ਵੱਜਿਆ ਨਹੀਂ, ਜਿੱਥੇ ਟੋ ਕਰਕੇ ਥੱਲੇ ਆਈ ਹੈ ਗੱਡੀ। ਇੰਕਲਾਈਨ ਦੇਖਿਓ ਹੁਣ ਯਾਰ, ਸਭ ਨਾਲ ਵੱਡਾ ਬੈਨੀਫਿਟ ਮੈਨੂੰ ਮੇਰੀ ਗੱਡੀ ਦਾ ਇਹ ਹੈ ਕਿ ਓਲ ਟਾਈਮ ਡਰਾਈਵ ਆ, ਮਤਲਬ ਕਿ ਤਾਂ ਹੀ ਫਸ ਨਹੀਂ ਰਹੀ, ਚਲਦੀ ਜਾ ਰਹੀ, ਚਲਦੀ ਜਾ ਰਹੀ, ਚਲਦੀ ਜਾ ਰਹੀ, ਉਹਦਾ ਬਹੁਤ ਵੱਡਾ ਮੈਨੂੰ ਬੈਨੀਫਿਟ ਮਿਲ ਰਿਹਾ ਇੱਥੇ। ਅਸੀਂ ਤਕਰੀਬਨ ਨਹੀਂ ਇਸ ਟਾਈਮ 13,000 ਫੁੱਟ 'ਤੇ ਪਹੁੰਚ ਗਏ ਹਾਂ, ਅਤੇ ਬਰਫ਼ ਸਟਾਰਟ ਹੋ ਗਈ ਇੱਥੇ ਪੂਰੀ ਆਈਸ ਨਾ, ਅਤੇ ਕਹਿੰਦੇ 4-5 ਦਿਨ ਪਹਿਲਾਂ ਇੱਥੇ ਕਾਫੀ ਸਨੋਫਾਲ ਹੋਈ ਸੀ।
ਕਿ ਪਹਿਲੇ ਗੇਅਰ ਤੋਂ ਉੱਪਰ ਨਹੀਂ ਜਾ ਰਹੀ, ਦੂਜਾ ਗੇਅਰ ਨਹੀਂ ਲੈ ਰਹੀ, ਬਸ ਚੱਲੀ ਜਾ ਰਿਹਾ ਚੱਲੀ ਜਾ ਰਿਹਾ, ਆਪਣੀ ਲੋਕੇਸ਼ਨ ਨਹੀਂ ਆ ਰਹੀ ਬਸ। ਸਟਾਰਟ ਹੋ ਗਈਆਂ ਨੇ ਹੁਣ ਇੱਥੇ ਸਾਰੇ, ਹੁਣ ਨਾ ਰੀਵਰ ਕਰੋਸਿੰਗ ਸਟਾਰਟ ਹੋ ਗਈਆਂ ਇੱਥੇ ਹੁਣ ਵੱਡੀਆਂ ਵੱਡੀਆਂ ਸੋ ਜੀ ਅਸੀਂ ਪਹੁੰਚ ਗਏ ਹਾਂ ਚੰਸ਼ਲ ਪਾਸ, ਅਤੇ ਬਈ ਪੂਰੀ ਫੀਲਿੰਗ ਐਂਡ ਆ ਇੱਥੇ ਨਜ਼ਾਰਾ ਪੂਰਾ। ਆਹ ਚੈੱਕ ਕਰੋ ਮੈਨੂੰ ਉਮੀਦ ਨਹੀਂ ਸੀ ਇਹਦੇ 'ਤੇ ਮੈਨੂੰ ਲੈ ਆਊਗੀ ਇੰਨੀ ਉੱਚਾਈਆਂ 'ਤੇ, ਕਿਤੇ ਨਹੀਂ ਪ੍ਰੋਬਲਮ ਦਿੱਤੀ ਇਹਨੇ। ਜੈਕਟ ਕੱਢ ਲਾ ਬਈ, ਸਹੀ ਬਾਈ ਔਸਮ ਵੈਦਰ ਆ ਹਿਮਾ, ਆਹ ਸਾਰੇ ਹਿਮਾਲਿਆ ਨੇ ਜੀ। ਸੋ ਸਾਰੀ ਅੱਗੇ ਵੀ ਸੀਰੀਜ਼ ਵੀ ਕੰਟੀਨਿਊ ਰਿਹਾ, ਹੋਰ ਇਹਨਾਂ ਵੱਧ ਧਮਾਲ ਕਰਾਂਗੇ। ਬਿਲਕੁਲ ਬਿਲਕੁਲ ਬਾਈ।